Hello everyone. आज ਆਪਾਂ रीड करते हैं importance of control. The control function helps management in various ways. Control function ਬਹੁਤ ਹੈਲਪ ਕਰਦਾ ਹੈ ਮੈਨੇਜਮੈਂਟ ਨੂੰ ਬਹੁਤ ਤਰੀਕਿਆਂ ਨਾਲ। ਇਹ ਮੈਨੇਜਮੈਂਟ ਨੂੰ ਗਾਈਡ ਕਰਦਾ ਹੈ ਕਿ ਤੁਸੀਂ ਆਪਣੇ ਕਿਵੇਂ ਪ੍ਰੀ ਡਿਟਰਮਾਈਨਡ ਗੋਲਸ ਨੂੰ ਅਚੀਵ ਕਰਨਾ ਹੈ। The efficiency of various function is also ensured by the control process. ਵੀ ਕਿੰਨੇ ਵੀ ਆਪਾਂ ਫੰਕਸ਼ਨਸ ਨੂੰ ਆਪਾਂ ਮਤਲਬ ਕਰ ਰਹੇ ਹਾਂ, ਉਹਦੀ ਐਫੀਸ਼ੀਐਂਸੀ ਕਿੰਨੇ ਅੱਛੇ ਤਰੀਕੇ ਨਾਲ ਆਪਾਂ ਕਰ ਰਹੇ ਹਾਂ, ਉਹ ਆਪਾਂ ਬਖੂਬੀ ਦੇਖ ਸਕਦੇ ਹਾਂ ਆਪਾਂ ਬਾਏ ਕੰਟਰੋਲ ਪ੍ਰੋਸੈਸ ਤੋਂ। The shortcomings in various fields are also reported for taking corrective measures. ਅਗਰ ਕੋਈ ਵੀ ਆਪਾਂ ਨੂੰ ਸ਼ਾਰਟਕਮਿੰਗਸ ਆਉਂਦੀਆਂ ਨੇ, ਮਤਲਬ ਕੁਝ ਵੀ ਆਪਾਂ ਨੂੰ ਆਉਂਦਾ ਵੇਰੀਏਸ਼ਨਸ ਆਉਂਦੀਆਂ ਨੇ ਵੀ ਇਹ 'ਚ ਕੰਮ ਠੀਕ ਨਹੀਂ ਚੱਲ ਰਿਹਾ, ਤਾਂ ਆਪਾਂ ਉੱਥੇ ਵੀ ਰਿਪੋਰਟ ਕਰਕੇ ਉਸਨੂੰ ਕਰੈਕਟਿਵ ਮੇਜਰਸ ਲੈ ਸਕਦੇ ਹਾਂ। ਕੁਝ ਇੰਪੋਰਟੈਂਟ ਐਡਵਾਂਟੇਜਿਸ ਨੇ, ਕੁਝ ਇੰਪੋਰਟੈਂਸ ਕੰਟਰੋਲ ਦੇ ਸਿਸਟਮਸ ਦੇ ਆਪਾਂ ਨੇ ਕੁਝ ਪੜ੍ਹਨੇ ਆ, ਤਾਂ ਉਹ ਆਪਾਂ ਪੜ੍ਹ ਰਹੇ ਹਾਂ। ਫਸਟ ਹੈ ਬੇਸਿਸ ਫॉर ਫਿਊਚਰ ਐਕਸ਼ਨ। ਠੀਕ ਹੈ, ਇੱਕ ਮੈਂ ਬਰੀਫ ਦੱਸ ਦਿੰਦੀ ਹਾਂ ਕਿ ਆਪਣਾ ਬੇਸ ਬਣ ਜਾਂਦਾ ਹੈ ਫਿਊਚਰ ਐਕਸ਼ਨਸ ਨੂੰ ਮਤਲਬ ਆਪਾਂ ਬੇਸ ਪ੍ਰੋਵਾਈਡ ਕਰ। ਠੀਕ ਹੈ, ਇਹਦੇ ਵਿੱਚ ਕੀ ਹੁੰਦਾ ਕਿ ਆਪਾਂ ਨੂੰ ਫਿਊਚਰ ਐਕਸ਼ਨਸ ਦੇ ਆਪਾਂ ਨੂੰ ਕੰਟਰੋਲ ਪ੍ਰੋਵਾਈਡਸ ਬੇਸਿਸ ਆਫ ਫਿਊਚਰ ਐਕਸ਼ਨਸ, ਆਪਾਂ ਨੂੰ ਇੱਕ ਬੇਸ ਪ੍ਰੋਵਾਈਡ ਕਰ ਦਿੰਦਾ। ਦ ਕੰਟੀਨਿਊਸ ਫਲੋ ਆਫ ਇਨਫੋਰਮੇਸ਼ਨ ਅਬਾਊਟ ਪ੍ਰੋਜੈਕਟਸ ਕੀਪ ਦ ਲੌਂਗ ਰੇਂਜ ਪਲੈਨਿੰਗ ਔਨ ਦ ਰਾਈਟ ਟਰੈਕ। ਹੁਣ ਆਪਾਂ ਕੰਟੀਨਿਊਸ ਫਲੋ ਆਫ ਇਨਫੋਰਮੇਸ਼ਨ ਆਪਣੀ ਕੰਟੀਨਿਊਸ ਜਾਂਦੀ ਰਹਿੰਦੀ ਹੈ ਪ੍ਰੋਜੈਕਟਸ ਦੇ ਰਿਲੇਟਿਡ। ਇੱਕ ਆਪਾਂ ਲੌਂਗ ਰੇਂਜ ਇੱਕ ਆਪਣੀ ਪਲੈਨਿੰਗ ਆਪਾਂ ਕਰਦੇ ਹਾਂ ਕਿ ਆਪਣੀ ਪਲੈਨਿੰਗ ਰਾਈਟ ਟਰੈਕ 'ਤੇ ਹੋਵੇ। ਕਿ ਇਟ ਹੈਲਪਸ ਇਨ ਟੇਕਿੰਗ ਕਰੈਕਟਿਵ ਐਕਸ਼ਨ ਇਨ ਫਿਊਚਰ ਇਫ ਦ ਪਰਫੋਰਮੈਂਸ ਇਜ਼ ਨਾਟ ਅਪ ਟੂ ਦ ਮਾਰਕ। ਅਗਰ ਆਪਣੀ ਪਰਫੋਰਮੈਂਸ ਫਿਊਚਰ ਲਈ ਅਪ ਟੂ ਨਹੀਂ ਹੁੰਦੀ ਤਾਂ ਉਹਦੇ ਲਈ ਆਪਾਂ ਨੇ ਕਰੈਕਟਿਵ ਐਕਸ਼ਨਸ ਕੀ ਲੈਣੇ ਨੇ, ਆਪਾਂ ਨੂੰ ਉਹਦਾ ਵੀ ਕੰਟਰੋਲ ਇੱਕ ਬੇਸ ਪ੍ਰੋਵਾਈਡ ਕਰਦਾ ਹੈ। ਠੀਕ ਹੈ, ਫੈਸਿਲਿਟੇਟਸ ਡਿਸੀਜ਼ਨ ਮੇਕਿੰਗ। ਅਗਰ ਕੁਛ ਤਰ੍ਹਾਂ ਦੀ ਆਪਣੀ ਡੇਵੀਏਸ਼ਨਸ ਆਉਂਦੀਆਂ ਨੇ ਬਿਟਵੀਨ ਸਟੈਂਡਰਡ ਅਤੇ ਐਕਚੁਅਲ ਪਰਫੋਰਮੈਂਸ ਦੇ ਵਿੱਚ, ਕੰਟਰੋਲਸ ਹੈਲਪ ਕਰਦਾ ਹੈ ਕਿ ਆਪਣੀ ਫਿਊਚਰ ਕੋਰਸ ਆਫ ਐਕਸ਼ਨ ਅਗਲੇ ਐਕਸ਼ਨਸ ਆਪਣੇ ਡਿਸਾਈਡ ਕਰਨ ਦੇ ਵਿੱਚ। ਅ ਡਿਸੀਜ਼ਨ ਅਬਾਊਟ ਫੋਲੋ ਅਪ ਐਕਸ਼ਨਸ ਇਜ਼ ਆਲਸੋ ਫੈਸਿਲੀਟੇਟਿਡ। ਨੈਕਸਟ ਹੈ ਆਪਣਾ ਫੈਸਿਲੀਟੇਟਸ ਡੀਸੈਂਟਰਲਾਈਜੇਸ਼ਨ। ਡੀਸੈਂਟਰਲਾਈਜੇਸ਼ਨ ਆਫ ਅਥੋਰਿਟੀ ਇਜ਼ ਨੈਸੈਸਰੀ ਇਨ ਬਿਗ ਐਂਟਰਪ੍ਰਾਈਜ਼ਸ। ਡੀਸੈਂਟਰਲਾਈਜੇਸ਼ਨ ਦਾ ਮਤਲਬ ਉਹੀ ਹੁੰਦਾ ਨਾ ਕਿ ਪਾਵਰ ਇੱਕ ਦੇ ਹੱਥ ਦੇ ਵਿੱਚ ਨਹੀਂ ਹੈ, ਪਾਵਰ ਸਕੈਟਰਡ ਹੈ, ਕਿ ਡਿਫਰੈਂਟ ਪਰਸਨਸ ਕੋਲ ਆਪਣੀ ਆਪਣੀ ਅਥੋਰਿਟੀ ਹੈ ਡਿਸੀਜ਼ਨ ਲੈਣ ਦੀ। ਦ ਮੈਨੇਜਮੈਂਟ ਕੈਨ ਨਾਟ ਡੈਲੀਗੇਟ ਅਥੋਰਿਟੀ ਵਿਦਾਊਟ ਇੰਸ਼ੋਰਿੰਗ ਪ੍ਰੋਪਰ ਕੰਟਰੋਲਸ। ਮੈਨੇਜਮੈਂਟ ਮਤਲਬ ਪ੍ਰੋਪਰ ਅਥੋਰਿਟੀ ਡੈਲੀਗੇਟ ਨਹੀਂ ਕਰ ਸਕਦਾ ਅਗਰ ਉਸਦਾ ਪ੍ਰੋਪਰ ਕੰਟਰੋਲ ਨਹੀਂ ਹੈਗਾ। ਦ ਟਾਰਗੇਟਸ ਆਫ ਗੋਲ ਆਫ ਵੇਰੀਅਸ ਡਿਪਾਰਟਮੈਂਟ ਆਰ ਯੂਜ਼ਡ ਐਜ਼ ਅ ਕੰਟਰੋਲ ਟੈਕਨੀਕ। ਜਿੰਨੇ ਵੀ ਵੇਰੀਅਸ ਡਿਪਾਰਟਮੈਂਟਸ ਦੇ ਟਾਰਗੇਟਸ ਨੇ, ਗੋਲਸ ਨੇ, ਉਹ ਕੰਟਰੋਲ ਟੈਕਨੀਕਸ ਦੀ ਵੀ ਯੂਜ਼ ਆਉਂਦੇ ਨੇ। ਅੱਗੇ ਆਪਾਂ ਕੰਟਰੋਲ ਟੈਕਨੀਕਸ ਦੇ ਬਾਰੇ ਪੜ੍ਹਾਂਗੇ। ਇਫ ਦ ਵਰਕ ਇਜ਼ ਗੋਇੰਗ ਔਨ ਸੈਟਿਸਫੈਕਟਰੀਲੀ ਦੈਨ ਟॉप ਮੈਨੇਜਮੈਂਟ ਸ਼ੁੱਡ ਨਾਟ ਵਰੀ। ਅਗਰ ਗੋਲਸ ਆਪਣੇ ਪ੍ਰੋਪਰਲੀ ਤਰੀਕੇ ਨਾਲ ਕੰਮ ਹੈ ਆਪਣਾ ਅੱਛੇ ਤਰੀਕੇ ਨਾਲ ਫੋਲੋਅਪ ਹੋ ਰਿਹਾ, ਸੈਟਿਸਫੈਕਟਰੀਲੀ ਨਾਲ ਕੰਪਲੀਟ ਹੋ ਰਿਹਾ, ਤਾਂ ਟॉप ਮੈਨੇਜਮੈਂਟ ਕੋਈ ਇਸ਼ੂ ਨਹੀਂ ਹੁੰਦਾ ਕਿ ਡੀਸੈਂਟਰਲਾਈਜੇਸ਼ਨ ਉਹ ਵੀ ਡਿਸੀਜ਼ਨ ਅੱਗੇ ਜਿਹੜੇ ਸਬਆਰਡੀਨੇਟਸ ਹੁੰਦੇ ਨੇ ਉਹ ਡਿਸੀਜ਼ਨ ਲੈ ਸਕਦੇ ਨੇ। ਦ ਮੈਨੇਜਮੈਂਟ ਬਾਈ ਐਕਸੈਪਸ਼ਨ ਇਨੇਬਲ ਟॉप ਮੈਨੇਜਮੈਂਟ ਟੂ ਕੰਸਨਟਰੇਟ ਔਨ ਅ ਪੋਲਿਸੀ ਫਾਰਮੂਲੇਸ਼ਨ। ਆਪਾਂ MBE ਪੜ੍ਹਦੇ ਹਾਂ ਨਾ ਕਿ ਜਿਹੜੇ ਮੇਨ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਮੇਨ ਫਾਰਮੂਲੇਸ਼ਨ ਆਫ ਪੋਲਿਸੀਜ਼ ਵਗੈਰਾ, ਅੱਗੇ ਫਰਦਰ ਲਾਰਜ ਡਿਸੀਜ਼ਨ, ਬਿਗ ਡਿਸੀਜ਼ਨਸ ਵਗੈਰਾ ਹੋ ਗਏ, ਉਹ ਫਰਦਰ ਟॉप ਮੈਨੇਜਮੈਂਟ ਉੱਤੇ ਆਪਣਾ ਧਿਆਨ ਦੇ ਸਕਦੀ ਹੈ। ਕੰਟਰੋਲ ਟੈਕਨੀਕਸ ਵੇਰੀਅਸ ਜਿਵੇਂ ਬਜਟਿੰਗ, ਕੋਸਟ ਕੰਟਰੋਲ, ਪ੍ਰੀ ਐਕਸ਼ਨ ਅਪਰੂਵਲਸ ਅਲਾਉ ਡੀਸੈਂਟਰਲਾਈਜੇਸ਼ਨ ਵਿਦਾਊਟ ਲੂਜ਼ਿੰਗ ਕੰਟਰੋਲ ਓਵਰ ਐਕਟੀਵਿਟੀਜ਼। ਫੈਸਿਲਿਟੇਟਸ ਕੋਆਰਡੀਨੇਸ਼ਨ। ਕੰਟਰੋਲ ਹੈਲਪ ਕਰਦਾ ਕਿ ਕੋਆਰਡੀਨੇਟ ਕਰਨਾ ਐਕਟੀਵਿਟੀਜ਼, ਯੂਨਿਟੀ ਆਫ ਐਕਸ਼ਨ, ਕਿ ਐਕਸ਼ਨ ਇੱਕ ਯੂਨਿਟੀ ਹੋਵੇ ਵੀ ਸਭ ਸਾਰੇ ਕੋਆਰਡੀਨੇਸ਼ਨ ਨਾਲ ਕੰਮ ਕਰਨ। ਐਵਰੀ ਮੈਨੇਜਰ ਟਰਾਈ ਕਰਦਾ ਕਿ ਉਹ ਕੋਆਰਡੀਨੇਟ ਕਰੇ ਆਪਣੀ ਐਕਟੀਵਿਟੀ ਸਬਆਰਡੀਨੇਟਸ ਨਾਲ ਕਿ ਅਸੀਂ ਆਪਣੇ ਡਿਪਾਰਟਮੈਂਟਲ ਦੇ ਗੋਲ ਨੂੰ ਅਚੀਵ ਕਰਨਾ ਹੈ। ਸਿਮਿਲਰਲੀ ਚੀਫ ਐਗਜ਼ੀਕਿਊਟਿਵ ਵਿਲ ਕੋਆਰਡੀਨੇਟ ਦ ਫੰਕਸ਼ਨ। ਚੀਫ ਐਗਜ਼ੀਕਿਊਟਿਵ ਆਪਣਾ ਕਿਵੇਂ ਕੋਆਰਡੀਨੇਟ ਕਰਦੇ ਵੇਰੀਅਸ ਡਿਪਾਰਟਮੈਂਟ ਦੇ ਫੰਕਸ਼ਨਸ ਨਾਲ। ਦ ਕੰਟਰੋਲ ਵਿਲ ਐਕਟ ਐਜ਼ ਅ ਚੈੱਕ ਔਨ ਦ ਪਰਫੋਰਮੈਂਸ ਐਂਡ ਪ੍ਰੋਪਰ। ਕੰਟਰੋਲ ਫਿਰ ਕੀ ਕਰਦਾ ਆਪਣੀ ਪਰਫੋਰਮੈਂਸ ਨੂੰ ਚੈੱਕ ਕਰਦਾ ਅਤੇ ਪ੍ਰੋਪਰ ਰਿਜ਼ਲਟ ਵਿਲ ਬੀ ਅਚੀਵਡ ਓਨਲੀ ਵੈਨ ਐਕਟੀਵਿਟੀਜ਼ ਆਰ। ਅਗਰ ਅੱਛੇ ਤਰੀਕੇ ਨਾਲ ਆਪਾਂ ਕੋਆਰਡੀਨੇਟਿਡ ਐਕਟੀਵਿਟੀਜ਼ ਦੇ ਨਾਲ ਕੰਮ ਕਰਾਂਗੇ, ਠੀਕ ਹੈ, ਤਾਂ ਆਪਣਾ ਪ੍ਰੋਪਰ ਆਪਣਾ ਗੋਲਸ ਕੀ ਹੈ ਅਚੀਵ ਹੋ ਜਾਏਗਾ। ਹੈਲਪਸ ਇਨ ਇੰਪਰੂਵਿੰਗ ਐਫੀਸ਼ੀਐਂਸੀ। ਦ ਕੰਟਰੋਲ ਸਿਸਟਮ ਹੈਲਪਸ ਇਨ ਇੰਪਰੂਵਿੰਗ ਆਰਗੇਨਾਈਜੇਸ਼ਨ ਐਫੀਸ਼ੀਐਂਸੀ। ਕੰਟਰੋਲ ਸਿਸਟਮ ਆਪਾਂ ਨੂੰ ਹੈਲਪ ਕਰਦਾ ਕਿ ਆਪਣੀ ਆਰਗੇਨਾਈਜੇਸ਼ਨ ਦੀ ਐਫੀਸ਼ੀਐਂਸੀ ਵੀ ਇਨਕਰੀਜ਼ ਹੋਵੇ, ਆਪਣੀ ਆਰਗੇਨਾਈਜੇਸ਼ਨ ਦਾ ਗੋਲ ਕੀ ਹੈ ਇਨਕਰੀਜ਼ ਹੋਵੇ। ਵੇਰੀਅਸ ਕੰਟਰੋਲ ਡਿਵਾਈਸਿਸ ਐਕਟ ਐਜ਼ ਅ ਮੋਟੀਵੇਟਰਸ ਟੂ ਮੈਨੇਜਰਸ। ਹੁਣ ਬਹੁਤ ਕੰਟਰੋਲ ਡਿਵਾਈਸਿਸ ਹੁੰਦੀਆਂ ਨੇ, ਮੈਨੇਜਰਸ ਲਈ ਮੋਟੀਵੇਟ ਕੰਸੀਡਰ ਹੁੰਦੀਆਂ ਨੇ। ਦ ਪਰਫੋਰਮੈਂਸ ਆਫ ਐਵਰੀ ਪਰਸਨ ਇਜ਼ ਰੈਗੂਲਰਲੀ ਮੋਨੀਟਰਡ ਐਂਡ ਐਨੀ ਡਿਫੀਸ਼ੀਐਂਸੀਜ਼ ਕਰੈਕਟਿਡ ਐਟ ਦ ਅਰਲੀਐਸਟ। ਹੁਣ ਅਗਰ ਆਪਾਂ ਨੇ ਉਹਦੀ ਪਰਫੋਰਮੈਂਸ ਨੂੰ ਕੰਟਰੋਲ ਕਰ ਲਿਆ, ਉਹਦੀ ਪਾਸਟ ਪਰਫੋਰਮੈਂਸ ਨਾਲ ਉਹਦੀ ਫਿਊਚਰ ਪਰਫੋਰਮੈਂਸ ਬਹੁਤ ਬੈਟਰ ਹੋ ਰਹੀ ਹੈ, ਤਾਂ ਉਹਦੇ ਲਈ ਐਜ਼ ਅ ਮੋਟੀਵੇਸ਼ਨ ਹੀ ਹੈ। ਠੀਕ ਹੈ,
Psychological pressure. Control puts psychological pressure on persons in the organization. Everybody knows that his performance is मतलब हर किसी ਨੂੰ ਪਤਾ ਹੁੰਦਾ ਕਿ ਉਹਦੀ ਪਰਫਾਰਮੈਂਸ ਰੈਗੂਲਰਲੀ ਮੋਨੀਟਰ ਹੋ ਰਹੀ ਹੈ, ਰੈਗੂਲਰਲੀ ਐਵੈਲੂਏਟ ਹੋ ਰਹੀ ਹੈ। ਉਹਦੀ ਪ੍ਰੀਵੀਅਸ ਵਰਕ ਦੀ ਉਹਦੀ ਅਗਰ ਉਹ ਟਰਾਈ ਕਰੇਗਾ ਆਪਣਾ ਪ੍ਰੀਵੀਅਸ ਵਰਕ ਤੋਂ ਹੁਣ ਦੀ ਵਰਕ ਵਾਲੀ ਪੋਜੀਸ਼ਨ ਨੂੰ ਇੰਪਰੂਵ ਕਰਨ ਦਾ। ਤੇ ਰਿਵਾਰਡਸ ਤੇ ਪਨਿਸ਼ਮੈਂਟ, ਕਿਉਂਕਿ ਇਹ ਪਰਫਾਰਮੈਂਸ ਦੇ ਨਾਲ ਹੀ ਲਿੰਕ ਹੁੰਦੇ ਨੇ। ਦ ਇੰਪਲੋਇਜ਼ ਵਿਲ ਆਲਵੇਜ਼ ਬੀ ਅੰਡਰ ਪ੍ਰੈਸ਼ਰ, ਹਮੇਸ਼ਾ ਅੰਡਰ ਪ੍ਰੈਸ਼ਰ ਹੋਏਗਾ ਕਿ ਉਹਨੇ ਆਪਣੇ ਕੰਮ ਨੂੰ ਇੰਪਰੂਵ ਕਰਨਾ ਹੈ। ਤਾਂ ਪਰਫਾਰਮੈਂਸ ਮੇਜਰ ਇੱਕ ਇੰਪੋਰਟੈਂਟ ਟੂਲ ਹੈ ਕੰਟਰੋਲ ਦਾ। ਇਟ ਇਨਸ਼ੋਰਸ ਦੈਟ ਐਵਰੀ ਪਰਸਨ ਟਰਾਈਜ਼ ਟੂ ਮੈਕਸੀਮਾਈਜ਼ ਹਿਸ ਕੰਟਰੀਬਿਊਸ਼ਨ। ਨੈਕਸਟ ਹੈ ਪ੍ਰਿੰਸੀਪਲਸ ਆਫ ਕੰਟਰੋਲ। The principle of according to Lyndall Yerwick, there are 4 principles of managerial control: uniformity, comparison, utility, and the exception. UCUE। ठीक है, मैं इदा याद करती होंगी सी, यूनिफॉर्मिटी, कंपैरिजन, यूटिलिटी एंड एक्सेप्शन। ठीक है, द प्रिंसिपल ऑफ यूनिफॉर्मिटी। द पर्पस ऑफ एवरी बिजनेस इज़ टू गेट बेस्ट परफॉर्मेंस। हर बिजनेस का होंदा पर्पस कि असी बेस्ट परफॉर्मेंस नूं ही मतलब ਅੱਗੇ ਇਨਹਾਂਸ ਕਰੀਏ। ਦ ਪ੍ਰਿੰਸੀਪਲ ਆਫ ਯੂਨੀਫਾਰਮਿਟੀ ਰਿਕੁਆਇਰਸ ਅ ਪ੍ਰੈਜੈਂਟੇਸ਼ਨ ਆਫ ਡਾਟਾ, ਇਨਫੋਰਮੇਸ਼ਨ, ਫਿਗਰਸ, ਰਿਪੋਰਟਸ ਆਫ ਫॉर ਕੰਟਰੋਲ ਪਰਪਸ ਇਨ ਟਰਮ ਆਫ ਆਰਗੇਨਾਈਜੇਸ਼ਨ ਸਟਰਕਚਰ। ਮਤਲਬ ਇਹਦੇ ਵਿੱਚ ਕੀ ਹੁੰਦਾ, ਦ ਪ੍ਰਿੰਸੀਪਲ ਆਫ ਯੂਨੀਫਾਰਮਿਟੀ, ਇਹ ਕੀ ਇਹਨੂੰ ਕੀ ਚੀਜ਼ਾਂ ਰਿਕੁਆਇਰਡ ਨੇ ਕਿ ਡਾਟਾ ਤੁਹਾਡਾ ਕਿਵੇਂ ਤਰੀਕੇ ਨਾਲ ਪ੍ਰੈਜੈਂਟ ਹੈ, ਇਨਫੋਰਮੇਸ਼ਨ ਤੁਸੀਂ ਕਿਵੇਂ ਲਿਖਦੇ ਹੋ, ਕਿਵੇਂ ਫਿਗਰਸ ਅਤੇ ਰਿਪੋਰਟਸ ਬਣਾਉਂਦੇ ਹੋ ਕੰਟਰੋਲ ਪਰਪਸ ਲਈ, ਕਿਵੇਂ ਇੱਕ ਸਟਰਕਚਰ ਨੂੰ ਮੇਨਟੇਨ ਕਰਕੇ ਰੱਖਦੇ ਹੋ। ਦ ਪ੍ਰਿੰਸੀਪਲ ਆਫ ਪੈਰਿਟੀ ਬਿਟਵੀਨ ਅਥੋਰਿਟੀ ਐਂਡ ਰਿਸਪੋਂਸਿਬਿਲਿਟੀ ਮਸਟ ਬੀ ਫੋਲੋਡ। ਦ ਪ੍ਰਿੰਸੀਪਲ ਆਫ ਕੰਪੈਰੀਜ਼ਨ। ਗੁੱਡ ਕੰਟਰੋਲ ਸਿਸਟਮ ਇੱਕ ਆਪਾਂ ਨੂੰ ਪ੍ਰੋਵਾਈਡ ਕਰਦੇ ਕੁਇਕ ਕੰਪੈਰੀਜ਼ਨ ਸੋ ਦੈਟ ਮੈਨੇਜਰ ਇਜ਼ ਇਨ ਪੋਜੀਸ਼ਨ ਟੂ ਅਟੈਂਡ ਪੋਸੀਬਲ ਟਰਬਲ। ਜੋ ਵੀ ਟਰਬਲ ਆਇਆ ਹੁੰਦਾ ਤਾਂ ਉਹਦੇ 'ਤੇ ਉਹ ਪੋਸੀਬਲੀ ਐਕਸ਼ਨ ਲੈ ਸਕੇ, ਉਹਦੇ ਲਈ ਇਹ ਕੁਇਕ ਡਿਸੀਜ਼ਨ ਪ੍ਰੋਵਾਈਡ ਕਰਦਾ। ਇਟ ਹੈਲਪਸ ਇਨ ਫਾਈਂਡਿੰਗ ਆਊਟ ਦ ਡੇਵੀਏਸ਼ਨ ਐਂਡ ਮਿਸਟੇਕਸ ਐਟ ਦ ਅਰਲੀਐਸਟ ਐਂਡ ਆਲਸੋ ਪ੍ਰਿਡਿਕਟ ਫਿਊਚਰ ਰਿਜ਼ਲਟਸ। ਇਹ ਮਿਸਟੇਕਸ ਨੂੰ ਬਹੁਤ ਜਲਦੀ ਕੈਚ ਕਰ ਲੈਂਦਾ ਹੈ, ਕਿਉਂਕਿ ਅਗਰ ਆਪਾਂ ਐਕਚੁਅਲ ਪਰਫਾਰਮੈਂਸ ਦੇ ਸਟੈਂਡਰਡ ਪਰਫਾਰਮੈਂਸ ਨੂੰ ਮੇਜਰ ਕਰਦੇ ਹਾਂ ਅਤੇ ਪ੍ਰਿਡਿਕਟ ਕਰ ਲੈਂਦਾ ਫਿਊਚਰ ਰਿਜ਼ਲਟਸ। ਫॉर ਕੰਪੈਰੀਜ਼ਨ ਪਰਪਸ ਦ ਫਿਗਰਸ ਐਂਡ ਰਿਪੋਰਟਸ ਯੂਜ਼ਡ ਫॉर ਕੰਟਰੋਲ ਸ਼ੁੱਡ ਬੀ ਇਨ ਟਰਮਸ ਆਫ ਸਟੈਂਡਰਡ ਪਰਫਾਰਮੈਂਸ। ਤਾਂ ਆਪਾਂ ਮਤਲਬ ਸਟੈਂਡਰਡ ਪਰਫਾਰਮੈਂਸ ਦੇ ਅਕੋਰਡਿੰਗ ਹੀ ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ। ਦ ਪ੍ਰਿੰਸੀਪਲ ਆਫ ਯੂਟਿਲਿਟੀ। ਦ ਪ੍ਰਿੰਸੀਪਲ ਇੰਪਲਾਈਜ਼ ਦੈਟ ਦ ਇੰਪੋਰਟੈਂਸ ਔਰ ਵੈਲਿਊ ਆਫ ਰਿਪੋਰਟਸ ਫॉर ਕੰਟਰੋਲ ਚੇਂਜਿਸ ਡਾਇਰੈਕਟਲੀ ਵਿਦ ਦ ਸੂਟੇਬਿਲਿਟੀ ਆਫ ਅ ਪੀਰੀਅਡ ਕਵਰਡ ਬਾਈ ਰਿਪੋਰਟ ਕੀਪਿੰਗ ਇਨ। ਇਸਦਾ ਬੇਸਿਕਲੀ ਮਤਲਬ ਕੀ ਹੈ ਕਿ ਇੰਪੋਰਟੈਂਸ ਵੈਲਿਊ ਆਫ ਰਿਪੋਰਟਸ ਫॉर ਕੰਟਰੋਲ ਚੇਂਜਿਸ ਡਾਇਰੈਕਟਲੀ ਸੂਟੇਬਲ ਹੁੰਦੀ ਹੈ ਜੋ ਆਪਾਂ ਪੀਰੀਅਡ ਕਵਰ ਕਰਦੇ ਹਾਂ ਰਿਪੋਰਟ ਕੀਪਿੰਗ ਇਨ ਅ ਵਿਊ ਦ ਪਰਪਸ ਆਫ ਕੰਟਰੋਲ। ਕਿ ਆਪਾਂ ਪੀਰੀਅਡ ਨੂੰ ਕਿਸ ਟਾਈਮ ਆਪਾਂ ਪੀਰੀਅਡ ਨੂੰ ਕਵਰ ਕਰ ਰਹੇ ਹਾਂ, ਕਿਸ ਪਰਪਸ ਲਈ ਆਪਾਂ ਕੰਟਰੋਲ ਕਰਦੇ ਹਾਂ, ਉਸ ਪੀਰੀਅਡ ਦੀ ਰਿਪੋਰਟਸ 'ਤੇ ਕੰਟਰੋਲ ਆਪਾਂ ਚੇਂਜ ਕਰਦੇ ਰਹਿਣਾ ਚਾਹੀਦਾ ਹੈ ਆਪਾਂ ਨੂੰ। ਜਿਹੜਾ ਯੂਟਿਲਿਟੀ ਦਾ ਕੰਸੈਪਟ ਹੈ ਉਹ ਯੂਨਿਟੀ ਦੇ ਬੇਸਿਸ 'ਤੇ ਹੀ ਹੁੰਦਾ ਹੈ। ਯੂਨਿਟੀ 'ਤੇ ਵੀ ਨਾਲ ਲੈ ਕੇ ਆਉਂਦੀ ਹੈ। ਕਿਵੇਂ ਹੁੰਦਾ, ਮਤਲਬ ਕੀ ਹੈ ਕਿ ਮੈਨੇਜਰ ਉਦੋਂ ਹੀ ਸਕਸੈਸਫੁਲ ਹੋ ਸਕਦਾ ਹੈ ਅਗਰ ਉਹ ਕੰਟਰੋਲ ਕਰੇ ਸਾਰੇ ਆਈਡੀਆਜ਼ ਇਕੱਠਾ ਕਰਕੇ ਜਿੰਨੇ ਵੀ ਮੈਨ ਉਹਦੇ ਅਰਾਊਂਡ ਨੇ ਉਸ ਅਕੋਰਡਿੰਗ ਕੰਟਰੋਲ ਕਰੇ। ਦ ਇੰਟਰੈਕਸ਼ਨ ਇਜ਼ ਦ ਸਾਈਕੋਲੋਜੀਕਲ ਐਸਪੈਕਟ ਆਫ ਕੰਟਰੋਲ। ਦ ਇੰਟਰੈਕਸ਼ਨ ਮਤਲਬ ਆਪ ਇੱਕ ਦੂਜੇ ਨਾਲ ਗੱਲ ਕਰਨੀ, ਉਹ ਇੱਕ ਆਪਣੇ ਦਿਮਾਗ ਦਾ ਹੀ ਐਸਪੈਕਟ ਹੈ। ਦ ਕੰਟਰੋਲ ਸਿਸਟਮ ਮਸਟ ਬੀ ਐਕਸੈਪਟੇਬਲ। ਜਿਹੜੇ ਪਰਸਨ ਨੂੰ ਆਪਾਂ ਕੰਟਰੋਲ ਕਰ ਰਹੇ ਹਾਂ ਨਾ, ਠੀਕ ਹੈ, ਉਸਨੂੰ ਐਕਸੈਪਟੇਬਲ ਹੋਣਾ ਚਾਹੀਦਾ ਹੈ ਕੰਟਰੋਲ ਸਿਸਟਮ। ਬੇਸਿਕਲੀ ਇਹਦਾ ਕਹਿਣ ਦਾ ਮਤਲਬ ਇਹ ਹੈ। ਦ ਪ੍ਰਿੰਸੀਪਲ ਆਫ ਯੂਟਿਲਿਟੀ। ਦ ਪ੍ਰਿੰਸੀਪਲ ਆਫ ਐਕਸੈਪਸ਼ਨ। The exception principle applies that the manager should devote greater attention to the strategic points or unusual items. Critical points must be identified to achieve optimum control. The discrimination between important and unimportant factor is essential. ਮਤਲਬ ਕੀ ਹੈ ਕਿ ਆਪਾਂ ਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਆਪਾਂ ਫਾਲਤੂ ਦੇ ਮੈਟਰਸ 'ਤੇ ਕੰਟਰੋਲ ਕਰਦੇ ਰਹੀਏ ਅਤੇ ਆਪਾਂ ਜਿਹੜੇ ਬੇਸਿਕ ਆਪਣੇ ਮੇਨ ਇੰਪੋਰਟੈਂਟ ਮਤਲਬ ਕੰਟਰੋਲ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਕ੍ਰਿਟੀਕਲ ਪੁਆਇੰਟਸ ਕੰਟਰੋਲ ਕਰਨ ਵਾਲੀ ਚੀਜ਼ਾਂ ਹੁੰਦੀਆਂ ਨੇ, ਉਹਨੂੰ ਆਪਾਂ ਇਗਨੋਰ ਕਰ ਦਈਏ। ਆਪਾਂ ਨੂੰ ਬਖੂਬੀ ਡਿਸਕ੍ਰਿਮੀਨੇਸ਼ਨ ਕਰਨਾ ਉਹਨਾਂ 'ਚ ਆਉਣਾ ਚਾਹੀਦਾ ਵੀ ਇੰਪੋਰਟੈਂਟ ਫੈਕਟਰਸ ਕਿਹੜੇ ਨੇ, ਅਨਇੰਪੋਰਟੈਂਟ ਫੈਕਟਰਸ ਕਿਹੜੇ ਨੇ। ਗੁੱਡ ਕੰਟਰੋਲ ਡਜ਼ ਨਾਟ ਮੀਨ, ਗੁੱਡ ਕੰਟਰੋਲ ਦਾ ਮਤਲਬ ਇਹ ਨਹੀਂ ਹੁੰਦਾ ਵੀ ਮੈਕਸੀਮਮ ਅਸੀਂ ਬਹੁਤ ਜ਼ਿਆਦਾ ਕੰਟਰੋਲ ਕਰਨਾ ਹੈ। ਗੁੱਡ ਕੰਟਰੋਲ ਦਾ ਮਤਲਬ ਇਹ ਹੁੰਦਾ ਹੈ ਕਿ ਅਸੀਂ ਇੰਪੋਰਟੈਂਟ ਚੀਜ਼ਾਂ 'ਤੇ ਕੰਟਰੋਲ ਕਰਨਾ ਹੈ। ਠੀਕ ਹੈ, ਸਿੰਸ ਕੰਟਰੋਲ ਇਜ਼ ਅ ਵੈਰੀ ਐਕਸਪੈਂਸਿਵ ਦ ਪ੍ਰਿੰਸੀਪਲ ਆਫ ਐਕਸੈਪਸ਼ਨ ਹੈਜ਼ ਬੀਨ ਕੰਸੀਡਰਡ ਐਜ਼ ਇੰਪੋਰਟੈਂਟ। ਕਿ ਕੰਟਰੋਲ ਬਹੁਤ ਜ਼ਿਆਦਾ ਐਕਸਪੈਂਸਿਵ ਹੈ ਤਾਂ ਕਰਕੇ ਆਪਾਂ ਮਤਲਬ ਇਸ ਚੀਜ਼ ਨੂੰ ਪ੍ਰਿੰਸੀਪਲ ਆਫ ਐਕਸੈਪਸ਼ਨ ਨੂੰ ਕੰਸੀਡਰ ਕਰਦੇ ਹਾਂ ਵੀ ਮੇਨ ਏਰੀਆ 'ਤੇ ਸਿਰਫ ਕੰਟਰੋਲ ਕਰਨਾ ਰਾਦਰ ਦੈਨ ਫੁੱਲ ਐਕਟੀਵਿਟੀਜ਼ 'ਤੇ ਕੰਟਰੋਲ ਕਰਨਾ। ਸਕੋਪ ਔਰ ਏਰੀਆਜ਼ ਆਫ ਕੰਟਰੋਲ। ਫਸਟ ਪੁਆਇੰਟ ਕੀ ਹੈ ਇਹਦਾ ਕਿ ਕੰਟਰੋਲ ਓਵਰ ਪੋਲਿਸੀਜ਼। ਦ ਸਕਸੈਸ ਆਫ ਐਨ ਆਰਗੇਨਾਈਜੇਸ਼ਨ ਡਿਪੈਂਡਸ ਅਪੋਨ ਹਾਊ ਫਾਰ ਇਟਸ ਪੋਲਿਸੀਜ਼ ਆਰ ਇੰਪਲੀਮੈਂਟਡ,
ਹਮੇਸ਼ਾ ਆਰਗੇਨਾਈਜੇਸ਼ਨ ਦਾ ਸਕਸੈਸ ਉਹ 'ਤੇ ਡਿਪੈਂਡ ਹੁੰਦਾ ਕਿ ਕਿੰਨੀਆਂ ਆਪਾਂ ਪੋਲਿਸੀਜ਼ ਨੂੰ ਇੰਪਲੀਮੈਂਟ ਕਰਦੇ ਹਾਂ। ਦੇਅਰ ਮੇ ਬੀ ਪੋਲਿਸੀਜ਼ ਮੈਨੂਅਲ ਫॉर ਇੰਸ਼ੋਰਿੰਗ देयर ਸਕਸੈਸਫੁਲ ਇੰਪਲੀਮੈਂਟੇਸ਼ਨ, ਕਿ ਪੋਲਿਸੀ ਮੈਨੂਅਲਸ ਵੀ ਹੋਣੇ ਚਾਹੀਦੇ ਨੇ ਕਿ ਹਾਂਜੀ ਆਪਣੀ ਸਕਸੈਸਫੁਲ ਇੰਪਲੀਮੈਂਟੇਸ਼ਨ ਇਹਨਾਂ ਦੀ ਚੀਜ਼ ਦਾ ਹੋ ਰਿਹਾ ਜਾਂ ਨਹੀਂ ਹੋ ਰਿਹਾ। ਕੰਟਰੋਲ ਓਵਰ ਆਰਗੇਨਾਈਜੇਸ਼ਨ, the organizational controls can be exercised through the organizational chart and organization manual। ਜਿਹੜਾ ਆਰਗੇਨਾਈਜੇਸ਼ਨ ਦਾ ਕੰਟਰੋਲ ਹੈ, the organization's control over organization the organization control can be exercised through the organizational charts and organizational manual। ਮਤਲਬ ਜੋ ਵੀ ਆਪਾਂ ਨੇ ਕੰਟਰੋਲ ਕਰਨਾ ਹੈ ਆਰਗੇਨਾਈਜੇਸ਼ਨ 'ਤੇ, ਉਸਨੂੰ ਆਰਗੇਨਾਈਜੇਸ਼ਨ ਚਾਰਟ 'ਤੇ ਆਪਾਂ ਨੇ ਪ੍ਰੋਪਰਲੀ ਮੈਨੂਅਲੀ ਤਰੀਕੇ ਨਾਲ ਆਪਾਂ ਨੂੰ ਲਿਖਿਆ ਹੋਣਾ ਚਾਹੀਦਾ ਹੈ। ਅਗਰ ਆਪਾਂ ਮੈਨੂਅਲੀ ਤਰੀਕੇ ਨਾਲ, ਮਤਲਬ ਮੈਨੂਅਲੀ ਮਤਲਬ ਕੀ ਹੁੰਦਾ, ਅਗਰ ਆਪਾਂ ਰਿਟਨ ਐਜ਼ ਅ ਰਿਟਨ ਉਸਨੂੰ ਆਪਾਂ ਨੋਟ ਡਾਊਨ ਕਰਦੇ ਹਾਂ ਤਾਂ ਅੱਗੇ ਜੋ ਫਰਦਰ ਪ੍ਰੋਬਲਮਸ ਹੁੰਦੀਆਂ ਨੇ, ਅੱਗੇ ਕੌਨਫਲਿਕਟਸ ਆਉਂਦੇ ਨੇ, ਲੌਂਗ ਮਤਲਬ ਕੁਛ ਵੀ ਆਰਗੇਨਾਈਜੇਸ਼ਨ ਦੇ ਵਿੱਚ ਕੁਛ ਵੀ ਮਿਸਹੈਪਨਿੰਗ ਹੁੰਦੀ ਹੈ ਤਾਂ ਉਸਨੂੰ ਸੋਲਵ ਕਰਨ ਦੇ ਵਿੱਚ ਆਪਾਂ ਨੂੰ ਇਹ ਚੀਜ਼ ਅੱਗੇ ਫਰਦਰ ਹੈਲਪ ਕਰਦੀ ਹੈ। ਅਗਰ ਆਪਾਂ ਨੇ ਸਪੋਜ਼ ਆਰਗੇਨਾਈਜੇਸ਼ਨ ਦਾ ਲੌਂਗ ਟਰਮ ਆਪਾਂ ਨੇ ਪਲੈਨਿੰਗ ਕਰਨੀ ਹੈ ਤਾਂ ਉਹਦੇ ਵਿੱਚ ਵੀ ਹੀ ਆਪਾਂ ਨੂੰ ਇਹ ਚੀਜ਼ਾਂ ਹੈਲਪ ਕਰਦੀਆਂ ਨੇ ਕਿ ਆਪਾਂ ਆਪਣੀ ਪਾਸਟ ਪਰਫੋਰਮੈਂਸ ਇਸ ਦੇ ਅਕੋਰਡਿੰਗ ਆਪਾਂ ਕੰਟੀਨਿਊਸਲੀ ਉਸ 'ਤੇ ਗੋ ਥਰੂ ਕਰ ਸਕਦੇ ਹਾਂ। ਅਤੇ ਕੀ ਨੈਕਸਟ ਕੀ ਆਪਣਾ ਕੰਟਰੋਲ ਓਵਰ ਪਰਸੋਨਲ। ਕੰਟਰੋਲ ਓਵਰ ਪਰਸੋਨਲ ਦਾ ਮਤਲਬ ਕੀ ਹੁੰਦਾ, ਕੋਈ ਪਰਸਨ, the control process should ensure that all employees at different levels are performing their assigned duties properly। ਕੰਟਰੋਲ ਆਪਾਂ ਨੂੰ ਇੱਕ ਚੀਜ਼ ਇਨਸ਼ੋਰ ਕਰਦੀ ਹੈ ਕਿ ਜੋ ਵੀ ਇੰਪਲੋਇਜ਼ ਹਰ ਜਗ੍ਹਾ 'ਤੇ ਆਪਣਾ ਕੰਮ ਕਰ ਰਹੇ ਨੇ ਕਿ ਉਹ ਪ੍ਰੋਪਰਲੀ ਤਰੀਕੇ ਨਾਲ ਆਪਣੀ ਡਿਊਟੀਜ਼ ਨੂੰ ਕਰ ਰਹੇ ਨੇ ਜਾਂ ਨਹੀਂ ਕਰ ਰਹੇ, ਜੋ ਵੀ ਉਸਨੂੰ ਉਹਨਾਂ ਨੂੰ ਆਪਾਂ ਨੇ ਅਸਾਈਨ ਕੀਤੀਆਂ ਨੇ ਉਸ ਦੇ ਅਕੋਰਡਿੰਗ ਉਹ ਕੰਮ ਕਰ ਰਹੇ ਆ ਜਾਂ ਨਹੀਂ ਕਰ ਰਹੇ। ਪਰਸੋਨਲ ਮੈਨੇਜਰ ਪ੍ਰੀਪੇਅਰਸ ਕੰਟਰੋਲ ਪਲਾਨ ਫॉर ਹੈਵਿੰਗ ਕੰਟਰੋਲ ਓਵਰ ਪਰਸੋਨਲ। ਹੁਣ ਜਿਹੜੇ ਤੁਹਾਨੂੰ ਮੈਂ ਪਿੱਛੇ ਪੜ੍ਹਾਇਆ ਸੀ ਨਾ ਕਿ ਪਰਸੋਨਲ ਡਿਪਾਰਟਮੈਂਟਸ ਹੁੰਦੇ ਨੇ, ਹਿਊਮਨ ਰਿਸੋਰਸ ਮੈਨੇਜਮੈਂਟ ਡਿਪਾਰਟਮੈਂਟਸ ਹੁੰਦੇ ਨੇ, ਕਿ ਇਹ ਡਿਪਾਰਟਮੈਂਟ ਚੈੱਕ ਕਰਦੇ ਨੇ ਕਿ ਜੋ ਪ੍ਰੋਪਰ ਜੋ ਆਪਾਂ ਨੇ ਕੰਟਰੋਲ ਬਣਾਇਆ ਸੀਗਾ ਇਹ ਪ੍ਰੋਪਰ ਪਰਸੋਨਲ ਜਿਹੜੇ ਆਪਣੇ ਕੰਟਰੋਲ 'ਤੇ ਕੰਮ ਕਰ ਰਹੇ ਆ ਜਾਂ ਨਹੀਂ ਕਰ ਰਹੇ। ਨੈਕਸਟ ਹੈ ਕੰਟਰੋਲ ਓਵਰ ਕੋਸਟ। ਦ ਕੋਸਟ ਅਕਾਊਂਟੈਂਟ ਕੰਟਰੋਲਸ ਕੋਸਟ ਬਾਈ ਸਟੈਬਲਿਸ਼ਿੰਗ ਕੋਸਟ ਸਟੈਂਡਰਡਸ ਫॉर ਮਟੀਰੀਅਲ। ਮਤਲਬ ਇੱਕ ਸਟੈਂਡਰਡ ਫਿਕਸ ਕਰ ਦਿੰਦੇ ਕਿ ਇੰਨਾ ਮਟੀਰੀਅਲ 'ਤੇ ਚਾਰਜ ਹੋਏਗਾ, ਨਾ ਲੇਬਰ 'ਤੇ ਚਾਰਜ, ਨਾ ਓਵਰਹੈਡਸ 'ਤੇ ਚਾਰਜ। ਦ ਸਟੈਂਡਰਡ ਕੋਸਟ ਆਰ ਕੰਪੇਅਰਡ, ਫਿਰ ਜਿਹੜੀ ਸਟੈਂਡਰਡ ਕੋਸਟ ਹੁੰਦੀਆਂ ਨੇ ਫਿਰ ਆਪਣੀ ਐਕਚੁਅਲ ਕੋਸਟ ਦੇ ਨਾਲ ਕੰਪੇਅਰ ਹੁੰਦੀਆਂ ਨੇ। ਫਿਰ ਜੋ ਵੀ ਡੇਵੀਏਸ਼ਨਸ, ਮੇਨ ਬੇਸਿਕਲੀ ਕੰਟਰੋਲ ਦਾ ਪ੍ਰੋਸੈਸ ਕੀ ਹੁੰਦਾ ਵੀ ਸਟੈਂਡਰਡ ਪਰਫੋਰਮੈਂਸ ਨੂੰ ਐਕਚੁਅਲ ਪਰਫੋਰਮੈਂਸ ਨਾਲ ਕੰਪੇਅਰ ਕਰਨਾ, ਚਾਹੇ ਉਹ ਕੋਸਟ ਰਿਲੇਟਿਡ ਹੈ, ਚਾਹੇ ਉਹ ਮੈਨੇਜਮੈਂਟ ਰਿਲੇਟਿਡ ਹੈ, ਚਾਹੇ ਉਹ ਐਫੀਸ਼ੀਐਂਸੀ ਰਿਲੇਟਿਡ ਹੈ, ਚਾਹੇ ਉਹ ਆਪਣੇ ਬਜਟ ਰਿਲੇਟਿਡ ਹੈ, ਕੁਛ ਵੀ ਰਿਲੇਟਿਡ ਹੈ, ਬਸ ਸਟੈਂਡਰਡ ਪਰਫੋਰਮੈਂਸ ਨੂੰ ਐਕਚੁਅਲ ਪਰਫੋਰਮੈਂਸ ਦੇ ਨਾਲ ਕੰਪੇਅਰ ਕਰਨਾ। ਠੀਕ ਹੈ। ਕੰਟਰੋਲ ਓਵਰ ਵੇਜਿਸ ਐਂਡ ਸੈਲਰੀ। ਕੰਟਰੋਲ ਓਵਰ ਵੇਜਿਸ ਐਂਡ ਸੈਲਰੀ ਇਹ ਵੀ ਬਹੁਤ ਇੰਪੋਰਟੈਂਟ ਹੈ। ਠੀਕ ਹੈ। ਕਿਵੇਂ ਜੋਬ ਇਵੈਲੂਏਸ਼ਨ ਦੇਖਣ ਲਈ either the personnel department or industrial engineering department performance this work, ਇਹੀ perform ਕਰਦੇ ਨੇ ਵਾਲਾ work। wage and salary committee may also be constituted to help these। wage and salary committee ਵੀ ਇਹਨਾਂ ਦੀ ਹੈਲਪ ਕਰ ਦਿੰਦੀ ਹੈ ਕਿ wages salary ਨੂੰ ਕੰਟਰੋਲ ਕਰਨਾ। ਕੰਟਰੋਲ ਓਵਰ ਕੈਪੀਟਲ ਐਕਸਪੈਂਡੀਚਰ। ਕੈਪੀਟਲ ਬਜਟਿੰਗ ਇਜ਼ ਡਨ ਫॉर ਦ ਹੋਲ ਆਰਗੇਨਾਈਜੇਸ਼ਨ। ਕੈਪੀਟਲ ਬਜਟਿੰਗ ਆਪਾਂ ਹੋਲ ਆਰਗੇਨਾਈਜੇਸ਼ਨ ਦੇ ਵਿੱਚ ਕਰਦੇ ਹਾਂ। ਕੈਪੀਟਲ ਬਜਟਿੰਗ ਉਹੀ ਹੁੰਦੀ ਹੈ ਨਾ, ਡੈਟ ਅਪੋਨ ਇਕੁਇਟੀ। ਠੀਕ ਹੈ। ਪਹਿਲਾਂ ਆਪਾਂ ਦੇਖਦੇ ਹਾਂ ਕਿ ਅਰਨਿੰਗ ਪਰ ਸ਼ੇਅਰ ਆਪਣੀ, ਅਗਰ ਅਰਨਿੰਗ ਪਰ ਸ਼ੇਅਰ ਆਪਣੀ, ਚਲੋ ਇਹ ਫਰਦਰ ਇਹ ਵੈਸੀ ਚੀਜ਼ਾਂ ਨੇ ਤੁਸੀਂ ਦੇਖਿਓ, ਵੈਸੇ ਦੱਸ ਦਿੰਦੀ ਅਗਰ ਅਰਨਿੰਗ ਪਰ ਸ਼ੇਅਰ ਆਪਣੀ, ਕਿ ਅਗਰ ਆਪਣਾ ਰੇਟ ਆਫ ਅਰਨਿੰਗ ਤੋਂ ਆਪਣਾ ਇੰਟਰਸਟ ਰੇਟ ਆਫ ਅਰਨਿੰਗ ਅਗਰ ਆਪਣੀ ਜ਼ਿਆਦਾ ਹੈ ਤਾਂ ਇੰਟਰਸਟ ਔਨ ਡੈਟ ਆਪਣਾ ਘੱਟ ਹੈ ਤਾਂ ਆਪਾਂ ਕੀ ਪ੍ਰੈਫਰ ਕਰਦੇ ਸੀ, ਡੈਟ ਪ੍ਰੈਫਰ ਕਰਦੇ ਸੀ। ਅਗਰ ਵਾਈਸ ਵਰਸਾ ਤਾਂ ਆਪਾਂ ਇਕੁਇਟੀ ਪ੍ਰੈਫਰ ਕਰਦੇ ਸੀ। ਕੈਪੀਟਲ ਬਜਟਿੰਗ ਵੀ ਹੋਲ ਆਰਗੇਨਾਈਜੇਸ਼ਨ ਦੇ ਵਿੱਚ ਆਪਾਂ ਕਰਦੇ ਹਾਂ। ਤਾਂ ਪ੍ਰੋਜੈਕਟਸ ਆਰ ਇਵੈਲੂਏਟਿਡ ਐਂਡ ਰੈਂਕ ਐਜ਼ ਪਰ ਦੇਅਰ ਫਿਊਚਰ ਰਿਟਰਨਸ ਐਂਡ ਯੂਟਿਲਿਟੀ। ਜੋ ਵੀ ਪ੍ਰੋਜੈਕਟਸ ਆਪਾਂ ਇਵੈਲੂਏਟ ਕਰਦੇ ਹਾਂ ਉਹ ਆਪਾਂ ਫਿਊਚਰ ਰਿਟਰਨਸ ਦੇ ਨਾਲ ਹੀ ਆਪਾਂ ਇਸ ਨੂੰ ਕੰਮ ਕਰਦੇ। ਇਟ ਵਿਲ ਹੈਲਪ ਇਨ ਡਿਸਾਈਡਿੰਗ ਅਬਾਊਟ ਦ ਵਾਇਬਲ ਪ੍ਰੋਜੈਕਟਸ। ਫਿਰ ਆਪਾਂ ਦੇਖਦੇ ਹਾਂ ਵੀ ਜੋ ਵੀ ਆਪਾਂ ਨੇ ਪ੍ਰੋਜੈਕਟ ਲੈਣਾ ਫਿਰ ਆਪਾਂ ਡਿਸਾਈਡ ਕਰਦੇ ਹਾਂ ਆਪਾਂ ਨੇ ਕਿਹੜਾ ਪ੍ਰੋਜੈਕਟ ਲੈਣਾ, ਵੈਦਰ ਆਪਾਂ ਇਕੁਇਟੀ ਜ਼ਿਆਦਾ ਰੇਜ਼ ਕਰਨੀ ਹੈ ਜਾਂ ਡੈਟ ਜ਼ਿਆਦਾ ਰੇਜ਼ ਕਰਨਾ ਹੈ ਜਾਂ ਬੈਲੈਂਸ ਮੇਨਟੇਨ ਕਰਕੇ ਰੱਖਣਾ ਹੈ ਨਾ। ਠੀਕ ਹੈ। ਇਹ ਚੀਜ਼ਾਂ ਆਪਾਂ ਦੇਖਦੇ ਹਾਂ ਅੱਗੇ ਜਾ ਕੇ। ਕੰਟਰੋਲ ਓਵਰ ਰਿਸਰਚ ਐਂਡ ਡਿਵੈਲਪਮੈਂਟ। ਦਾ ਦਿਸ ਬੀਂਗ ਅ ਟੈਕਨੀਕਲ ਐਕਟੀਵਿਟੀ ਨੋ ਡਾਇਰੈਕਟ ਕੰਟਰੋਲ ਇਜ਼ ਪੋਸੀਬਲ ਔਨ ਇਟ। ਜਿੱਦਾਂ ਆਪਣਾ ਕੋਈ ਵੀ ਡਾਇਰੈਕਟ ਕੰਟਰੋਲ ਇਸ 'ਤੇ ਪੋਸੀਬਲ ਨਹੀਂ ਹੈਗਾ। However, indirect control can be exercised through improvement of ability and judgment of research staff by arranging their training programs etc। ਮਤਲਬ ਠੀਕ ਹੈ, ਤੇ ਆਪਾਂ ਜੱਜ ਦੇ ਬੇਸਿਸ 'ਤੇ ਆਪਾਂ ਕਰ ਸਕਦੇ ਹਾਂ ਕਿ ਹਾਂਜੀ ਇਹਨਾਂ ਦੀ ਆਪਾਂ ਨੂੰ ਟ੍ਰੇਨਿੰਗ ਬਹੁਤ ਅੱਛੇ ਤਰੀਕੇ ਨਾਲ ਦੇਤੀ ਇੱਦਾਂ। ਪਹਿਲਾਂ ਆਪਾਂ ਇਹਨਾਂ ਨੂੰ ਆਪਾਂ ਇਹਨਾਂ ਦੀ ਟੈਕਨੀਕਲੀ ਐਕਟੀਵਿਟੀ ਨੂੰ ਆਪਾਂ ਡਾਇਰੈਕਟ ਕੰਟਰੋਲ ਨਹੀਂ ਕਰ ਸਕਦੇ। ਕੰਟਰੋਲ ਕੈਨ ਆਲਸੋ ਬੀ ਐਕਸਰਸਾਈਜ਼ ਬਾਈ ਹੈਵਿੰਗ ਰਿਸਰਚ ਬਜਟ ਫॉर ਦ ਬਿਜ਼ਨਸ। ਕੰਟਰੋਲ ਓਵਰ ਪ੍ਰੋਡਕਸ਼ਨ।
Production control can be exercised with the help of techniques like routing, scheduling, dispatching, follow-up inventory control, inspection, quality control, etc. ਮਤਲਬ ਆਪਾਂ ਦੇਖ ਸਕਦੇ ਹਾਂ ਵੀ ਕਿੰਨਾ ਆਪਾਂ ਨੂੰ ਚਾਹੀਦਾ ਹੈ ਮਟੀਰੀਅਲ, ਕਿੰਨਾ ਚਾਹੀਦਾ, ਕਿੰਨਾ ਆਪਣਾ ਡਿਸਪੈਚ ਹੋ ਰਿਹਾ, ਕਿੰਨਾ ਆਪਣਾ ਇਨਵੈਂਟਰੀ 'ਚ ਪਿਆ ਹੈ, ਕਿੰਨਾ ਆਪਾਂ ਨੇ ਜ਼ਿਆਦਾ ਓਵਰ ਸਟਾਕ ਨਹੀਂ ਰੱਖਣਾ, ਕੁਆਲਿਟੀ ਕੰਟਰੋਲ ਕਿੱਦਾਂ ਕਰਨੀ ਹੈ। ਠੀਕ ਹੈ, ਦੇयर ਸ਼ੁੱਡ ਬੀ ਸਟੱਡੀਜ਼ ਅਬਾਊਟ ਦਾ, ਫਿਰ ਆਪਾਂ ਦੇਖਣਾ ਪੈਂਦਾ ਆਪਾਂ ਨੂੰ ਮਾਰਕੀਟ ਦੀ ਨੀਡਸ ਕੀ ਹੈ, ਐਟੀਟਿਊਡ ਆਫ ਕਸਟਮਰਸ ਕੀ ਹੈ। ਸਚ ਸਟੱਡੀ ਹੈਲਪ ਇਨ ਪਲੈਨਿੰਗ ਐਂਡ ਰਿਵਾਈਜ਼ਿੰਗ ਦਾ product line. Control over external relations. The public relations department is entrusted with the job of improving and maintaining relations with outsiders. People should be informed of the good work by the firm and good report should be created with outsiders. Some measures may be suggested for operating department also. ਜੋ ਵੀ ਆਪਣਾ ਜਿਹੜਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਹੁੰਦਾ ਹੈ, ਇਹ ਇਨਸ਼ੋਰ ਕਰਦਾ ਹੈ ਕਿ ਆਪਣਾ ਆਊਟਸਾਈਡਰਸ ਦੇ ਨਾਲ ਆਪਣਾ ਰਿਜ਼ਲਟ ਅੱਛਾ ਜਾ ਰਿਹਾ, ਆਪਣੀ ਪਰਫਾਰਮੈਂਸ ਅੱਛੀ ਜਾ ਰਹੀ ਹੈ ਜਾਂ ਨਹੀਂ ਜਾ ਰਹੀ, ਫਿਰ ਇਹਦੇ 'ਤੇ ਵੀ ਪ੍ਰੋਪਰ ਆਪਾਂ ਰਿਪੋਰਟ ਬਣਾਉਂਦੇ ਹਾਂ। ਓਵਰਆਲ ਕੰਟਰੋਲ ਕੈਨ ਬੀ ਐਕਸਰਸਾਈਜ਼ਡ ਬਾਈ ਐਸੋਸੀਏਟਿੰਗ ਵੇਰੀਅਸ ਡਿਪਾਰਟਮੈਂਟਸ ਇਨ ਪ੍ਰੀਪੇਅਰਿੰਗ ਮਾਸਟਰ ਬਜਟ ਫॉर ਦ ਫਰਮ। ਆਪਾਂ ਇੱਕ ਮਾਸਟਰ ਬਜਟ ਆਪਾਂ ਨੂੰ ਬਣਾਉਣਾ ਪੈਂਦਾ, ਠੀਕ ਹੈ, ਕਿ ਆਪਾਂ ਵੇਰੀਅਸ ਡਿਪਾਰਟਮੈਂਟ ਨੂੰ ਕੰਟਰੋਲ ਕਰੀਏ। ਦ ਸਪੋਰਟ ਆਫ ਟੌਪ ਮੈਨੇਜਮੈਂਟ ਇਜ਼ ਐਸੈਂਸ਼ੀਅਲ ਫॉर ਐਕਸਰਸਾਈਜ਼ਿੰਗ ਕੰਟਰੋਲ ਥਰੂ ਮਾਸਟਰ ਬਜਟ। ਇੱਕ ਮਾਸਟਰ ਬਜਟ ਬਹੁਤ ਹੈਲਪ ਕਰਦਾ ਟੌਪ ਮੈਨੇਜਮੈਂਟ ਨੂੰ ਪ੍ਰੋਪਰ ਇੱਕ ਐਸੈਂਸ਼ੀਅਲ ਕੰਟਰੋਲ ਕਰਨ ਲਈ। ਲਿਮਿਟੇਸ਼ਨ ਆਫ ਕੰਟਰੋਲ, ਇਨਫਲੂਐਂਸ ਆਫ ਐਕਸਟਰਨਲ ਫੈਕਟਰਸ। ਦੇਅਰ ਮੇ ਬੀ ਐਨ ਇਫੈਕਟਿਵ ਕੰਟਰੋਲ ਸਿਸਟਮ ਬਟ ਐਕਸਟਰਨਲ ਫੈਕਟਰਸ, ਜਿਹੜੇ ਆਪਾਂ ਐਕਸਟਰਨਲ ਫੈਕਟਰਸ ਨੂੰ ਆਪਾਂ ਨਹੀਂ ਕੰਟਰੋਲ ਕਰ ਸਕਦੇ, ਹੁਣ ਉਹ ਵੀ ਉਹ 'ਤੇ ਤਾਂ ਨਹੀਂ ਪ੍ਰੋਪਰ ਆਪਣਾ ਕੰਟਰੋਲ ਹੈਗਾ ਕੁਝ ਵੀ। ਇੰਟਰਨਲ 'ਤੇ ਆਪਾਂ ਕੰਟਰੋਲ ਕਰ ਸਕਦੇ ਬਟ ਵੀ ਕਾਂਟ ਕੰਟਰੋਲ ਔਨ ਦ ਐਕਸਟਰਨਲ ਫੈਕਟਰਸ ਪ੍ਰੋਪਰਲੀ। We can't assume the government policy, we can't predict the technological changes, we can't predict the change in fashion among the customers. The influence of these factors cannot be checked by the control system in the organization. Expensive, ਇਹ ਬਹੁਤ ਐਕਸਪੈਂਸਿਵ ਹੁੰਦਾ ਹੈ, ਹਿਊਜ ਐਕਸਪੈਂਡੀਚਰ ਇਸ ਦੇ ਵਿੱਚ ਜ਼ਰੂਰਤ ਹੁੰਦੀ ਹੈ। ਜਿਹੜੀਆਂ ਲਾਰਜ ਆਰਗੇਨਾਈਜੇਸ਼ਨਸ ਹੁੰਦੀਆਂ ਨੇ ਉਹੀ ਇਸ ਨੂੰ ਫੋਲੋ ਅਪ ਕਰ ਸਕਦੀਆਂ ਨੇ। The performance of each and every person in the organization will have to be measured and reported to higher authorities. ਵੀ ਜਿੰਨੀਆਂ ਵੀ ਆਪਣੀ ਪਰਫਾਰਮੈਂਸ ਹੁੰਦੀਆਂ ਨੇ ਈਚ ਐਂਡ ਐਵਰੀ ਪਰਸਨ ਦੀ ਆਪਾਂ ਨੂੰ ਦੇਖਣੀਆਂ ਪੈਂਦੀਆਂ ਨੇ ਅਤੇ ਹਾਇਰ ਅਥੋਰਿਟੀਜ਼ ਨੂੰ ਰਿਪੋਰਟ ਕਰਨੀਆਂ ਪੈਂਦੀਆਂ ਨੇ। ਇਹ ਇਸ ਪ੍ਰੋਸੈਸ ਲਈ ਆਪਾਂ ਨੂੰ ਨੰਬਰ ਆਫ ਪਰਸਨਸ ਰਿਕੁਆਇਰ ਹੁੰਦੇ, ਜਿੰਨੇ ਆਪਾਂ ਨੂੰ ਪਰਸਨਸ ਰਿਕੁਆਇਰ ਹੋਣਗੇ ਉਨੀਆਂ ਆਪਾਂ ਨੂੰ ਉਹਨਾਂ ਨੂੰ ਸੈਲਰੀ ਦੇਣੀਆਂ ਪੈਣਗੀਆਂ ਅਤੇ ਉਹਨਾਂ ਐਕਸਰਸਾਈਜ਼ ਕੰਟਰੋਲ ਬਹੁਤ ਟਾਈਮ ਕੰਜ਼ਿਊਮਿੰਗ ਹੈ ਅਤੇ ਐਫਰਟ ਵੀ ਬਹੁਤ ਜ਼ਿਆਦਾ ਲੈਂਦਾ। ਲੈਕ ਆਫ ਸੈਟਿਸਫੈਕਟਰੀ ਸਟੈਂਡਰਡਸ, ਦ ਪਰਫਾਰਮੈਂਸ ਆਫ ਸਰਟਨ ਐਕਟੀਵਿਟੀਜ਼ ਇਨਵੋਲਵਿੰਗ ਹਿਊਮਨ ਬਿਹੇਵੀਅਰ ਕੈਨਟ ਬੀ ਫਿਕਸਡ ਇਨ ਟਰਮਸ ਆਫ ਕੁਆਂਟੀਟੀਜ਼। ਆਪਾਂ ਹਿਊਮਨ ਬਿਹੇਵੀਅਰ ਨੂੰ ਆਪਾਂ ਕੁਆਂਟੀਟੀਜ਼ ਦੇ ਟਰਮਸ 'ਚ ਨਹੀਂ ਫਿਕਸ ਕਰ ਸਕਦੇ। ਇਟ ਇਜ਼ ਡਿਫੀਕਲਟ ਟੂ ਫਿਕਸ ਸਟੈਂਡਰਡਸ ਫॉर ਦ ਐਕਟੀਵਿਟੀਜ਼ ਲਾਈਕ ਪਬਲਿਕ ਰਿਲੇਸ਼ਨਸ, ਆਪਣੀ ਕਿਸ ਤਰ੍ਹਾਂ ਦੇ, ਆਪਣੀ ਰਿਸਰਚ ਕਿਸ ਤਰ੍ਹਾਂ ਦੇ, ਆਪਾਂ ਪਿੱਛੇ ਪੜ੍ਹਿਆ ਸੀ ਨਾ। ਦ ਇਵੈਲੂਏਸ਼ਨ ਆਫ ਵਰਕ ਆਫ ਅ ਪਰਸਨ ਐਨਗੇਜਡ ਇਨ ਦੀਜ਼ ਐਕਟੀਵਿਟੀਜ਼ ਵਿਲ ਬੀ ਡਿਫੀਕਲਟ। ਜੋ ਪਰਸਨਸ ਇਹਨਾਂ ਐਕਟੀਵਿਟੀਜ਼ ਦੇ ਵਿੱਚ ਇੰਡਲਜ ਹੁੰਦੇ ਨੇ ਉਹਨਾਂ ਦੀ ਵੈਲਿਊ ਕੰਸੀਡਰ ਕਰਨੀ ਡਿਫੀਕਲਟ ਹੋ ਜਾਂਦੀ ਹੈ। Opposition from subordinates. The effectiveness of control process will depend upon its acceptability by subordinates. ਜਿੰਨਾ ਵੀ ਆਪਣਾ ਕੰਟਰੋਲ ਪ੍ਰੋਸੈਸ ਦੀ ਇਫੈਕਟਿਵਨੈਸ ਆਪਾਂ ਤਦ ਹੀ ਚੈੱਕ ਕਰ ਸਕਦੇ ਹਾਂ ਕਿ ਅਗਰ ਆਪਣੇ ਸਬਆਰਡੀਨੇਟਸ ਐਕਸੈਪਟ ਕਰਦੇ ਹਾਂ। ਆਪਾਂ ਇਹ ਲਾਈਨ ਪੜ੍ਹੀ ਸੀ ਨਾ, ਤਾਂ ਕੰਟਰੋਲ ਸਿਸਟਮ ਮਸਟ ਬੀ ਐਕਸੈਪਟੇਬਲ ਟੂ ਦ ਪਰਸਨ ਬੀਂਗ ਕੰਟਰੋਲ। ਜਿਸ ਨੂੰ ਆਪਾਂ ਕੰਟਰੋਲ ਕਰ ਰਹੇ ਹਾਂ ਉਸ ਪਰਸਨ ਨੂੰ ਕੰਟਰੋਲ ਸਿਸਟਮ ਐਕਸੈਪਟ ਹੋਣਾ ਚਾਹੀਦਾ। ਸਿੰਸ ਕੰਟਰੋਲ ਇੰਟਰਫੇਅਰਸ ਵਿਦ ਦ ਇੰਡੀਵਿਜੂਅਲ ਐਕਸ਼ਨ ਐਂਡ ਥਿੰਕਿੰਗ ਆਫ ਸਬਆਰਡੀਨੇਟਸ ਦੇ ਵਿਲ ਅਪੋਜ਼ ਇਟ। ਮਤਲਬ ਕੰਟਰੋਲ ਕੀ ਇੰਟਰਫੇਅਰ ਕਰਦਾ ਉਹਨਾਂ ਦੀ ਥਿੰਕਿੰਗ ਪ੍ਰੋਸੈਸ ਦੇ ਵਿੱਚ, ਕਈ ਵਾਰ ਉਹ ਪਰਸਨ ਅਪੋਜ਼ ਕਰਦਾ ਹੈ। ਇਟ ਮੇ ਆਲਸੋ ਇਨਕਰੀਜ਼ ਦ ਪ੍ਰੈਸ਼ਰ ਆਫ ਵਰਕ ਔਨ ਸਬਆਰਡੀਨੇਟਸ। ਇਹ ਵੀ ਪ੍ਰੈਸ਼ਰ ਵੀ ਇਨਕਰੀਜ਼ ਕਰਦਾ ਸਬਆਰਡੀਨੇਟਸ, ਕਿਉਂਕਿ ਉਹਨਾਂ ਦੀ ਪਰਫਾਰਮੈਂਸ ਰੈਗੂਲਰਲੀ ਮੋਨੀਟਰ ਹੋ ਰਹੀ ਹੈ ਅਤੇ ਇਵੈਲੂਏਟ ਹੋ ਰਹੀ ਹੈ। ਠੀਕ ਹੈ, ਦੀਜ਼ ਫੈਕਟਰਸ ਆਰ ਰਿਸਪੋਂਸੀਬਲ ਫॉर द opposition of control by subordinates. ਨੈਕਸਟ ਆਪਣੇ ਕੁਝ ਕੰਟਰੋਲ ਟੈਕਨੀਕਸ ਹੈ। Every management wants to ensure that the scarce resources at disposable are effectively and productively utilized. ਹਰ ਆਰਗੇਨਾਈਜੇਸ਼ਨ ਦੇ ਮੈਨੇਜਮੈਂਟ ਨੂੰ ਹੁੰਦਾ ਕਿ ਜੋ ਵੀ ਉਹਦੇ ਸਕਾਰਸ ਰਿਸੋਰਸਿਸ ਹੈ, ਠੀਕ ਹੈ, ਉਹ ਉਹਦੇ ਇਫੈਕਟਿਵਲੀ ਅਤੇ ਪ੍ਰੋਡਕਟਿਵਿਟਲੀ ਯੂਟੀਲਾਈਜ਼ ਹੋਣ। ਟੂ ਅਚੀਵ ਦਿਸ objective, it has to devise a monitoring system which will keep the management informed about the implementation of its plan and policy. ਇੱਕ ਆਪਣਾ ਪ੍ਰੋਪਰ ਇੱਕ ਮੋਨੀਟਰਿੰਗ ਸਿਸਟਮ ਹੁੰਦਾ ਕਿ ਜਿਹਦੇ ਵਿੱਚ ਮੈਨੇਜਮੈਂਟ ਨੂੰ ਇਨਫੋਰਮ ਕੀਤਾ ਜਾਵੇ ਵੀ ਕਿੱਦਾਂ ਤੁਸੀਂ ਆਪਣੇ ਪਲਾਨਸ ਅਤੇ ਪੋਲਿਸੀਜ਼ ਨੂੰ ਇੰਪਲੀਮੈਂਟ ਕਰਨਾ ਹੈ। ਇਨ ਕੇਸ ਦ ਪਲਾਨਸ ਆਰ ਨਾਟ ਪ੍ਰੋਪਰਲੀ implemented, then variations in performance must come to the notice of the management so the timely corrective measure are taken up. ਅਗਰ ਆਪਣੇ ਪਲਾਨਸ ਪ੍ਰੋਪਰਲੀ ਤਰੀਕੇ ਨਾਲ ਨਹੀਂ ਇੰਪਲੀਮੈਂਟ ਹੋ ਰਹੇ ਤਾਂ ਵੇਰੀਅਸ ਪਰਫਾਰਮੈਂਸ ਨੂੰ ਦੇਖਣਾ ਚਾਹੀਦਾ ਅਤੇ ਜੋ ਵੀ ਡੇਵੀਏਸ਼ਨਸ ਹੁੰਦੇ ਨੇ ਉਹਨਾਂ ਨੂੰ ਕਰੈਕਟਿਵਲੀ ਮੇਜਰਸ ਨਾਲ ਆਪਾਂ ਨੂੰ ਕਿਉਰ ਕਰਨਾ ਚਾਹੀਦਾ। A control system should be devised to evaluate the performance of various segments of the enterprise. Every organization has its own method to exercise control and some of these devices are as follows. ठीक है, कंट्रोल सिस्टम्स ने, कंट्रोल टेक्निक के ट्रेडिशनल कंट्रोल्स ने, मॉडर्न कंट्रोल टेक्निक्स ने। ट्रेडिशनल बजटिंग एंड बजटरी, ठीक है, बहुत इंपॉर्टेंट टॉपिक है ये।
ਬਹੁਤ ਕੁਐਸਚਨ ਦੇ ਵਿੱਚ ਆਉਂਦਾ ਹੈ ਡਿਫਾਈਨ ਕੰਟਰੋਲ ਟੈਕਨੀਕਸ ਪ੍ਰੋਡਕਸ਼ਨ ਐਂਡ ਪਲੈਨਿੰਗ ਕੰਟਰੋਲ ਇਨਵੈਂਟਰੀ ਕੰਟਰੋਲ ਬ੍ਰੇਕ ਇਵਨ ਐਨਾਲਿਸਿਸ ਪ੍ਰੋਫਿਟ ਐਂਡ ਲਾਸ ਕੰਟਰੋਲ ਸਟੈਟਿਸਟੀਕਲ ਡਾਟਾ ਐਨਾਲਿਸਿਸ ਮਾਡਰਨ ਕੰਟਰੋਲ ਸਿਸਟਮਸ ਦੇ ਵਿੱਚ ਕੀ ਆ ਜਾਂਦਾ ਟੈਕਨੀਕਸ ਦੇ ਵਿੱਚ ਰਿਟਰਨ ਔਨ ਇਨਵੈਸਟਮੈਂਟ ਕੰਟਰੋਲ ਪ੍ਰੋਗਰਾਮ ਇਵੈਲੂਏਸ਼ਨ ਐਂਡ ਰਿਵਿਊ ਟੈਕਨੀਕ ਪਰਟ management information system management audit. This is the most important topic. Program evaluation and review technique very important. Management information system is also very important. This topic is most important. मतलब आंदा ही आंदा है पेपर ਦੇ ਵਿੱਚ ਕੱਲ ਦੀ ਕਲਾਸ ਤੋਂ ਆਪਾਂ ਇਹਦੀ ਕੰਟਰੋਲ ਟੈਕਨੀਕ ਸਟਾਰਟ ਕਰਦੇ ਹਾਂ